सत श्री अकाल स्टूडेंट्स, बच्चों की हाई डिमांड से उड़ान इंस्टीट्यूट बठिंडा लैके आ रहा है पी एस टैट का बिल्कुल फ्रैश बैच, जिदी तुसी डेट नोट कर लो 18 सितंबर दिन सोमवार। और जिहड़े साडे पहले बच्चे होणगे उन्हां लई असीं खास ऑफर लैके आए हाँ, और जिहड़े साडे कोले फस्ट 50 स्टूडेंट्स ने उन्हां नूं असीं दे रहे हाँ जी 10% का डिस्काउंट। जे तुसी वाकई डिस्काउंट लैना चाहुंदे हो तो जल्दी जल्दी उड़ान इंस्टीट्यूट बठिंडा दे नाल जुड़ो, ये ना हो जाए कि अपना डिस्काउंट लंघ जाए। तुसी उड़ान ही क्यों ज्वाइन करना है गा, तुसी सानू ही क्यों फॉलो करना है, साडे नाल ही क्यों जुड़ना है, क्योंकि उड़ान इंस्टीट्यूट बठिंडा ने दिते ने जी तुहानू अज तक पंजाब दे सब तो ज़्यादा रिजल्ट्स। और साडे कोर्स दे विच तुसी सिर्फ सिलेबस नहीं देखोगे, फुल सिलेबस कवरेज देखोगे, चैप्टर वाइज MCQs देखोगे, स्पैशल टीचर की इंट्रैक्शन दे नाल डाउट्स देखोगे, वीकेंड तुहाडे टैसट होणगे, फुल मॉक टैसट सीरीज चलूगी, सारे दे सारे नोट्स तुहानू प्रोवाइड किए जाएंगे। तो इन्ना फुल फ्लैज पैकेज सिर्फ तुहाडे लई और एक नामात्र फीस दे विच। ये चीज़ असीं ऑलरेडी प्रूव कर चुके हाँ 2022 दा टैट दे विच पंजाब दा बेस्ट रिजल्ट दे के, जिथे असीं दित्तियां ने 400 तो 500 दे विचकार सिलेक्शन, जो कि अज तक दी सब तो ज़्यादा रिकॉर्डड सिलेक्शन है। और इहदे नाल ही असीं अपने आप नूं हर एक फील्ड दे विच इंप्रूव किया, मास्टर केडर टैट पंजाब कॉम्पीटिशन, इस तो बिना पंजाब दे पहले रैंकर बच्चे भी असीं दित्ते ने जी। तो इहदे लई तुसीं की करना, छोटा जिहा काम करना, उड़ान इंस्टीट्यूट बठिंडा की ऐप डाउनलोड करनी है, जिहड़े बच्चों कोल आईफोन है क्लास प्लस की ऐप डाउनलोड करनी है। जे तुहानू किसी भी चीज़ की क्वेरी करनी है तो इस दिते हुए नंबर पर कॉन्टैक्ट करके तुसीं साडे नाल संपर्क कर सकते हो। सो जल्दी करिए कि आपां अपना ऑफर ना गवा लीए। शुक्रिया जी। हाँ जी बई, तो सारे का स्वागत है जी उड़ान इंस्टीट्यूट बठिंडा दे विच। आसा कि तुसी सारे ठीक ठाक होवोंगे। तो आप एक छुट्टी तो बाद दोबारा फिर मिल रहे हैं साइकोलॉजी की क्लास दे विच। हुण तक जिहड़ियां साइकोलॉजी दियां क्लासेस लगियां ने इस नवे बैच दे विच, तां उन्हां क्लासेस दे विच असीं इंट्रोडक्शन दे लैक्चर लगाए ने, जस्ट असी साडे सबजैक्ट दे नाल इंट्रोड्यूस होए आ, है ना। तो साडे इस सबजैक्ट दे विच असी पढ़िया, पहली गल दा कि इह पेपर असी दिन्ने क्यों आ, क्योंकि असी टीचर बनना, तो टीचर बनन दा किहड़ा प्रोसैस आ साडी गवर्नमेंट दे विच, तां इह असी एक लैक्चर दे विच जस्ट असी इह समझिया कि एक स्टूडेंट टीचर किस तरीके नाल बन सकदा, किहड़े प्रोसैस दे विच हो के उहनूं लंघना पैंदा। फिर एक लैक्चर दे विच असी समझिया कि जो ये पी एस टैट आ जिहड़ा कि एलिजिबिलिटी टैसट आ, इहदा सिलेबस की आ, है ना। फिर असी इहदे सिलेबस नूं डिस्कस भी कीता, उह सारे लैक्चर्स तुहाडे कंटेंट दे विच अवेलेबल ने। उहदे तों बाद आपां जाण पछाण कीती अपने सबजैक्ट दे नाल कि असी CDP दे विच पढ़ना की आ, तां असी पढ़ना एजुकेशनल साइकोलॉजी एंड पैडागोगी। ਤਾਂ ਉਹਦੇ ਵਿੱਚ ਅਸੀਂ ਐਜੂਕੇਸ਼ਨਲ ਸਾਈਕੋਲੋਜੀ ਕੀ ਆ ਇਹਦੇ ਬਾਰੇ ਗੱਲਬਾਤ ਕੀਤੀ। ਤੇ ਅੱਜ ਫਿਰ ਅਸੀਂ ਉਸ ਤੋਂ ਬਾਅਦ ਸਾਈਕੋਲੋਜੀ ਦੇ ਸਕੂਲਸ ਕਿਹੜੇ ਨੇ, ਕਿਸ ਤਰੀਕੇ ਨਾਲ ਸਾਈਕੋਲੋਜੀ ਇਨਸਾਨ ਦੇ ਬਿਹੇਵੀਅਰ ਨੂੰ ਜਾਣਿਆ ਜਾ ਸਕਦਾ, ਇਹ ਸਭ ਕੁਝ ਆਪਾਂ ਲਾਸਟ ਲੈਕਚਰਸ ਦੇ ਵਿੱਚ ਪੜ੍ਹਿਆ। ਤੇ ਅੱਜ ਅਸੀਂ ਤੁਹਾਡੇ ਸਿਲੇਬਸ ਦੇ ਅਕੋਰਡਿੰਗ ਜਿਹੜਾ ਪਹਿਲਾ ਚੈਪਟਰ ਆ ਉਸ ਚੈਪਟਰ ਦੀ ਗੱਲਬਾਤ ਕਰਨ ਜਾ ਰਹੇ ਹਾਂ। ਤਾਂ ਚਲੋ ਜੀ, ਆਸ ਆ ਕਿ ਤੁਸੀਂ ਸਾਰੇ ਰੈਡੀ ਹੋਵੋਗੇ, ਤਿਆਰ ਹੋਵੋਗੇ। ਆਪਾਂ ਪੜ੍ਹਨਾ ਅੱਜ ਗਰੋਥ ਐਂਡ ਡਿਵੈਲਪਮੈਂਟ, ਸੌਖਾ ਕਨਸੈਪਟ ਹੈ ਇਹ। ਸਾਰੇ ਹੀ ਸਾਥੀਆਂ ਨੂੰ ਗੁੱਡ ਆਫਟਰਨੂਨ, ਸਤਿ ਸ੍ਰੀ ਅਕਾਲ। ਤਾਂ ਚਲੋ ਜੀ, ਕਰੀਏ ਆਪਾਂ ਆਪਣੇ ਸਿਲੇਬਸ ਦੀ ਸ਼ੁਰੂਆਤ। ਆਸ ਕਰਦੇ ਹਾਂ ਕਿ ਅੱਛੇ ਤਰੀਕੇ ਨਾਲ ਹੀ ਇਹਦਾ ਅੰਤ ਕਰਾਂਗੇ ਆਪਾਂ, ਇਹਨੂੰ ਵਧੀਆ ਅੱਛੇ ਤਰੀਕੇ ਨਾਲ ਸਮਝ ਕੇ ਪੜ੍ਹਾਂਗੇ, ਹੈ ਨਾ।
ਤੇ ਫਿਰ ਤੁਸੀਂ ਵਧੀਆ ਵਧੀਆ ਪੇਪਰ ਕਲੀਅਰ ਕਰੋਗੇ। ਤਾਂ ਚਲੋ ਜੀ, ਤਾਂ ਅਸੀਂ ਕਨਸੈਪਟ ਪੜ੍ਹਨ ਜਾ ਰਹੇ ਹਾਂ ਜੀ, ਗਰੋਥ ਐਂਡ ਡਿਵੈਲਪਮੈਂਟ। ਸਭ ਤੋਂ ਪਹਿਲਾ ਮੁੱਢਲਾ ਕਨਸੈਪਟ ਆ ਗਰੋਥ ਐਂਡ ਡਿਵੈਲਪਮੈਂਟ। ਤਾਂ ਪਹਿਲਾਂ ਤਾਂ ਸਮਝ ਗਏ ਅਸੀਂ ਕਿ ਗਰੋਥ ਅਤੇ ਡਿਵੈਲਪਮੈਂਟ ਹੁੰਦੀ ਕੀ ਆ। ਤਾਂ ਸਭ ਤੋਂ ਪਹਿਲਾਂ ਜੇ ਅਸੀਂ ਇਸ ਸਰਕਲ ਨੂੰ ਅਸੀਂ ਡਿਵੈਲਪਮੈਂਟ ਮੰਨ ਲਈਏ, ਫੋਰ ਐਗਜ਼ਾਮਪਲ ਜੇ ਅਸੀਂ ਇਸ ਸਰਕਲ ਨੂੰ ਡਿਵੈਲਪਮੈਂਟ ਮੰਨ ਲਈਏ, ਪੰਜਾਬੀ ਦੇ ਵਿੱਚ ਆਪਾਂ ਇਸ ਚੈਪਟਰ ਨੂੰ ਕੀ ਕਹਿੰਦੇ ਆ, ਵਾਧਾ ਤੇ ਵਿਕਾਸ। ਤੇ ਜੇ ਅਸੀਂ ਇਸ ਸਰਕਲ ਨੂੰ ਵਿਕਾਸ ਜਾਂ ਡਿਵੈਲਪਮੈਂਟ ਮੰਨ ਲਈਏ, ਤਾਂ ਇਹਦਾ ਇੱਕ ਛੋਟਾ ਹਿੱਸਾ, ਮੰਨ ਲਓ ਵੀ ਆਪਾਂ ਇੰਨਾ ਕੁ ਹਿੱਸਾ ਮੰਨ ਲੈਂਦੇ ਹਾਂ, ਇਹ ਗਰੋਥ ਆ। ਠੀਕ ਹੈ ਜੀ, ਡਿਵੈਲਪਮੈਂਟ ਦਾ ਹੀ ਇੱਕ ਛੋਟਾ ਹਿੱਸਾ ਗਰੋਥ ਆ। ਤਾਂ ਪਹਿਲੀ ਗੱਲ ਸਾਡੇ ਸਾਹਮਣੇ ਕੀ ਨਿਕਲ ਕੇ ਆਉਂਦੀ ਆ ਗਰੋਥ ਐਂਡ ਡਿਵੈਲਪਮੈਂਟ ਦੇ ਵਿੱਚੋਂ, ਕਿ ਗਰੋਥ ਵੱਡਾ ਕਨਸੈਪਟ ਆ ਤੇ ਡਿਵੈਲਪਮੈਂਟ ਉਹਦਾ ਪਾਰਟ ਆ। ਦੋ ਅਲੱਗ ਕਨਸੈਪਟ ਨਹੀਂ ਹੈਗੇ, ਗਰੋਥ ਡਿਵੈਲਪਮੈਂਟ ਦਾ ਹੀ ਪਾਰਟ ਆ, ਵਾਧਾ ਵਿਕਾਸ ਦਾ ਹੀ ਇੱਕ ਹਿੱਸਾ। ਠੀਕ ਹੈ ਜੀ, ਗੱਲ ਕਲੀਅਰ। ਚਲੋ ਤਾਂ ਹੁਣ ਆਪਾਂ ਦੋਨਾਂ ਦੇ ਫਰਕ ਨੂੰ ਦੇਖਾਂਗੇ। ਤਾਂ ਜੇ ਆਪਾਂ ਸ਼ੁਰੂਆਤ ਬੇਸਿਕ ਤੌਰ ਤੇ ਕਰੀਏ ਗਰੋਥ ਤੋਂ, ਜਿਹਨੂੰ ਆਪਾਂ ਬੋਲਦੇ ਹਾਂ ਵਾਧਾ, ਤਾਂ ਗਰੋਥ ਕੀ ਹੈ ਜੀ? ਗਰੋਥ ਹੈ ਜੀ, ਇਹਨੂੰ ਤੁਸੀਂ ਇੱਕ ਲਾਈਨ 'ਚ ਐਕਸਪਲੇਨ ਕਰਨਾ, ਵਾਧੇ ਦਾ ਅਰਥ ਹੈ ਜਾਂ ਗਰੋਥ ਦਾ ਅਰਥ ਹੈ ਉਹ ਵਾਧਾ ਜੋ ਸਾਡੇ ਫਿਜ਼ੀਕਲ ਤੌਰ 'ਤੇ ਸਾਡੇ ਵਿੱਚ ਇਹ ਵਾਧਾ ਵਾਪਰਦਾ, ਜਿਸ ਨੂੰ ਤੁਸੀਂ ਮਾਪ ਤੋਲ ਸਕਦੇ ਹੋ। ਗਰੋਥ ਦਾ ਸਿੱਧਾ ਸਿੱਧਾ ਸੰਬੰਧ ਕੁਆਂਟਿਟੀ ਨਾਲ ਆ। ਤਾਂ ਪਹਿਲੀ ਗੱਲ ਤਾਂ ਵਾਧਾ ਜਿਸ ਨੂੰ ਮਾਪਿਆ ਮਾਪ ਤੋਲ ਸਕਦੇ ਹਾਂ ਜੀ ਅਸੀਂ, ਮਤਲਬ ਕਿ ਗਰੋਥ ਕੀ ਹੈ ਜੀ, ਮੀਜ਼ਰਮੈਂਟ ਹੋ ਸਕਦੀ ਹੈ ਜੀ ਇਹਦੀ। ਸਾਡੇ ਸਰੀਰ ਦੇ ਅੰਗਾਂ ਦੇ ਵਿੱਚ ਵਾਧਾ ਹੁੰਦਾ, ਜਿਵੇਂ ਕਿ ਸਾਡੇ ਹੱਥਾਂ ਦਾ ਵਧਣਾ, ਸਾਡੇ ਪੈਰਾਂ ਦਾ ਵਧਣਾ, ਹਨਾ, ਸਾਡੀ ਹਾਈਟ ਦਾ ਵਧਣਾ, ਸਾਰਾ ਗਰੋਥ ਦਾ ਇਹ ਰੂਪ ਨੇ, ਜਿਸ ਵਾਧੇ ਨੂੰ ਤੁਸੀਂ ਵਾਪਰਦਾ ਦੇਖ ਸਕਦੇ ਹੋ, ਜਿਸ ਵਾਧੇ ਨੂੰ ਤੁਸੀਂ ਮਾਪ ਸਕਦੇ ਹੋ, ਤੋਲ ਸਕਦੇ ਹੋ, ਉਹਨੂੰ ਅਸੀਂ ਗਰੋਥ ਬੋਲਦੇ ਹਾਂ ਜੀ। ਜੋ ਸਾਡੇ ਸਾਹਮਣੇ ਸਾਡੇ ਸਰੀਰ ਦੀ ਬਣਤਰ ਦੇ ਵਿੱਚ ਬਦਲਾਓ ਆ ਰਹੇ ਨੇ, ਚੇਂਜ ਆ ਰਹੇ ਨੇ, ਉਹਨੂੰ ਅਸੀਂ ਵਾਧਾ ਕਹਿੰਦੇ ਹਾਂ ਜੀ, ਜਾਂ ਉਹਨੂੰ ਤੁਸੀਂ ਗਰੋਥ ਕਹਿੰਦੇ ਹੋ। ਇਹਨੂੰ ਆਸਾਨੀ ਨਾਲ ਮਾਪਿਆ ਜਾਂ ਦੇਖਿਆ ਜਾ ਸਕਦਾ, ਹਨਾ, ਕਿਉਂਕਿ ਇਹ ਹੈ ਜੀ ਕੁਆਂਟਿਟੀ। ਕੁਆਂਟਿਟੀ ਮਤਲਬ ਕਿ ਮਾਤਰਾ। ਅੱਗੇ ਆਪਾਂ ਦੋਨਾਂ ਦਾ ਕੰਪੈਰੀਜ਼ਨ ਪੜ੍ਹਾਂਗੇ ਤਾਂ ਤੁਸੀਂ ਇਹਨੂੰ ਅੱਛੇ ਤਰੀਕੇ ਨਾਲ ਸਮਝੋਗੇ। ਇੱਕ ਵਾਰੀ ਆਪਾਂ ਥੋੜਾ ਕਨਸੈਪਟ ਨਾਲ ਜਾਣ ਪਛਾਣ ਕਰ ਰਹੇ ਹਾਂ। ਤਾਂ ਮੇਜ਼ਰਮੈਂਟ ਕੀਤੀ ਜਾ ਸਕਦੀ ਆ ਗਰੋਥ ਦੀ, ਇਹ ਕੁਆਂਟਿਟੀ ਨਾਲ ਰਿਲੇਟਡ ਆ। ਕੁਆਂਟਿਟੀ ਮਤਲਬ ਕਿ ਵਾਧਾ, ਸੋਰੀ ਮਾਤਰਾ, ਕਿ ਕਿੰਨੀ ਚੀਜ਼ ਆ, ਹਨਾ। ਜਿਵੇਂ ਆਮ ਆਪਾਂ ਕਹਿੰਦੇ ਹਾਂ ਨਾ ਵੀ ਆਪਾਂ ਕਿਸੇ ਰੈਸਟੋਰੈਂਟ ਵਗੈਰਾ ਤੇ ਜਾਂਦੇ ਹਾਂ ਵੀ ਕਿੰਨੀ ਕੁਆਂਟਿਟੀ 'ਚ ਆਹ ਚੀਜ਼ ਤੁਸੀਂ ਇੰਨੇ ਰੁਪਇਆਂ ਦੀ ਕਿੰਨੀ ਕੁ ਦਿਓਗੇ, ਕੌਲੀ ਦਿਓਗੇ, ਬਾਟੀ ਦਿਓਗੇ, ਗਲਾਸ ਦਿਓਗੇ, ਕੀ ਦਿਓਗੇ। ਤਾਂ ਗਰੋਥ ਸਿੱਧਾ ਸਿੱਧਾ ਸੰਬੰਧ ਗਰੋਥ ਦਾ ਕੁਆਂਟਿਟੀ ਮਾਤਰਾ ਨਾਲ ਆ, ਕਿ ਕਿੰਨੀ ਹਾਈਟ ਆ, ਕਿੰਨਾ ਵੇਟ ਆ, ਕਿੰਨਾ ਆਕਾਰ ਆ, ਉੱਚਾ ਕਿੰਨਾ, ਲੰਮਾ ਕਿੰਨਾ, ਇਹ ਸਭ ਕੁਝ ਗਰੋਥ ਨਾਲ ਰਿਲੇਟਡ ਆ। ਜੇ ਇਹਦਾ ਕੰਪੈਰੀਜ਼ਨ ਅਸੀਂ ਡਿਵੈਲਪਮੈਂਟ ਨਾਲ ਕਰੀਏ ਤਾਂ ਡਿਵੈਲਪਮੈਂਟ ਦਾ ਸੰਬੰਧ ਤਾਂ ਹੈ ਵਿਕਾਸ, ਮਤਲਬ ਕਿ ਉਹ ਤਾਂ ਕੁਆਲਿਟੀ ਨਾਲ ਸੰਬੰਧ ਆ, ਗੁਣਵੱਤਾ ਨਾਲ ਸੰਬੰਧ ਆ। ਪਰ ਇੱਕ ਵਾਰੀ ਅਸੀਂ ਗਰੋਥ ਨੂੰ ਸਮਝ ਰਹੇ ਹਾਂ, ਤਾਂ ਜੇ ਓਵਰਆਲ ਗਰੋਥ ਨੂੰ ਸਮਝਣਾ ਤਾਂ ਇਹਦੀਆਂ ਦੋ ਤਿੰਨ ਮੋਟੀਆਂ ਮੋਟੀਆਂ ਚੀਜ਼ਾਂ ਨੇ ਜਿਨ੍ਹਾਂ ਨਾਲ ਸਾਨੂੰ ਇਹ ਕਨਸੈਪਟ ਸਮਝ ਆ ਜਾਂਦਾ। ਨੰਬਰ ਇੱਕ, ਗਰੋਥ ਡਿਵੈਲਪਮੈਂਟ ਦਾ ਹੀ ਪਾਰਟ ਆ, ਇਹਨੂੰ ਮਾਪਿਆ ਜਾਂ ਤੋਲਿਆ ਜਾ ਸਕਦਾ, ਇਹ ਕੁਆਂਟਿਟੀ ਜਾਂ ਮਾਤਰਾ ਨਾਲ ਸੰਬੰਧਿਤ ਹੈ। ਠੀਕ ਹੈ ਜੀ,
ग्रोथ ग्रोथ क्वांटिटी या मात्रा नाल संबंधित आ, डेवलपमेंट क्वालिटी नाल संबंधित आ। इनू तुसी सामने वापरदा देख सकते हो, किसी बच्चे दे हत्थां दा आकार हाइट सब साढ़े सामने वापर रहे हैं। ग्रोथ दियां प्रमुख तौर पर दो टाइप्स ने, एक तां हुंदी है इंटरनल ग्रोथ, इंटरनल ग्रोथ, एक हुंदी है जी एक्सटर्नल ग्रोथ। इंटरनल ग्रोथ का मतलब है जी अंदरूनी वाधा, एक्सटर्नल ग्रोथ का मतलब है जी बाहरी वाधा। ठीक है जी, इंटरनल ग्रोथ वो ग्रोथ हुंदी है जी जो साढ़े शरीर के अंगों का जिहड़ा वह वधदे ने वह इंटरनल रूप च ने, जिमें कि साढ़े दिल का आकार वधना, जिमें कि साढ़े लंग्स फेफड़ियां का आकार वधना, जिमें कि साढ़े वक् वक् मसल्स ने इंटरनल मसल्स उन्हों का आकार वधना, जो तुसीं बाहरों नहीं देख सकते पर उन्हों मापिया जा सकता, वह मैडिकल साइंस थ्रू या किसी भी तरीकों थ्रू मापिया जा सकता, जो साढ़े शरीर के अंदर वाधा हो रहा उन्हों असी बोलते हैं इंटरनल ग्रोथ, तो जो साढ़े शरीर के बाहरी रूप च वाधा हो रहा उन्हों असी बोलते हैं एक्सटरनल ग्रोथ। एक्सटरनल ग्रोथ साढ़े हत्थां का वधना, साढ़िया अखां दियां पुतलियां का वधना, साड़ी हाइट वधना, साढ़े पैरों का आकार वधना, लैगस का आकार वधना, ये सब कुछ एक्सटरनल ग्रोथ आ। इंटरनल ग्रोथ जो साढ़े शरीर के अंदरूनी रूप च वापर रहा, एक्सटरनल ग्रोथ जो साढ़े शरीर के बाहरी रूप च वापर रहा। तो ग्रोथ नूं असीं मोटे तौर पर दो हिस्सों के विच जां दो टाइप्स के विच वंड सकते हैं, है ना। आप दोनों का कंपैरिजन करांगे, काफ़ी सारे पॉइंट्स करांगे, पर एक बार इन्हां कंसैप्ट्स नाल इंट्रोड्यूस हो जाइए तो ओवरऑल जे आप एट द एंड पॉइंट इस कंसैप्ट एक बार इतने रोक के आप गल करिए कि आप की पढ़े, तो ग्रोथ डेवलपमेंट का पार्ट आ। ग्रोथ की हुंदा, साडे शरीर दे विच ओह वाधा जिसनों तुसी माप तोल सकते हो, जिसनों तुसी देख सकते हो वापरदा। ठीक है जी, ग्रोथ दो तरह का हुंदा, इंटरनल ते एक्सटरनल। ऐसे तरीके नाल नैक्सट कंसैप्ट डेवलपमेंट, जिसनों आप बोलते हैं विकास। ठीक है जी, डेवलपमेंट बेसिकली फंक्शनिंग आ जी, जा इनू तुसी फंक्शनिंग नू की बोलते हैं आप, क्रियाशीलता। डेवलपमेंट की है जी फंक्शनिंग आ, जदों जदों तो तुसी किसी अंग दे आकार बारे गल कर रहे हो तो ग्रोथ आ, जदों तुसी उस अंग नाल जो क्रियावां हुंदियां ने उहदी गल कर रहे हो तो डेवलपमेंट आ। तां डेवलपमेंट नूं मापिया जां तोलिया नहीं जा सकदा, इहनूं सिर्फ मुलांकन कीता जा सकदा, इहनूं असैस कीता जा सकदा, क्योंकि डेवलपमेंट क्रियावां नाल संबंधित है। ਜਿਵੇਂ ਕਿ ਤੁਸੀਂ ਆਪਾਂ ਗੱਲ ਕਰੀਏ ਕਿ ਤੁਹਾਡੇ ਹੱਥਾਂ ਦਾ ਕੀ ਆਕਾਰ ਆ, ਕਿੰਨੇ ਲੰਬੇ ਨੇ ਤੁਹਾਡੇ ਹੱਥ, ਇਹ ਮੈਂ ਗਰੋਥ ਨਾਲ ਸੰਬੰਧਿਤ ਸਟੇਟਮੈਂਟ ਪੁੱਛ ਰਿਹਾ ਤੁਹਾਨੂੰ। ਜੇ ਮੈਂ ਤੁਹਾਨੂੰ ਆਖਾਂ ਕਿ ਤੁਸੀਂ ਲਿਖਦੇ ਕਿਹੋ ਜਿਹਾ ਹੋ, ਸੋਹਣੀ ਲਿਖਾਈ 'ਚ ਲਿਖਦੇ ਹੋ ਜਾਂ ਐਵਰੇਜ ਲਿਖਾਈ 'ਚ ਲਿਖਦੇ ਹੋ ਜਾਂ ਗੰਦੀ ਲਿਖਾਈ 'ਚ ਲਿਖਦੇ ਹੋ, ਇਹ ਮੇਰਾ ਕੁਐਸਚਨ ਆ ਡੈਵਲਪਮੈਂਟ ਨਾਲ ਸੰਬੰਧਿਤ ਆ। ਤਾਂ ਤੁਹਾਡੇ ਬਾਡੀ ਪਾਰਟਸ, ਤੁਹਾਡੇ ਸਰੀਰਕ ਅੰਗ किस तरह की क्रिया करते हैं, फंक्शनिंग कहे जी करते हैं, काम केड़े केड़े करते हैं, ये डेवलपमेंट आ जी। इनू मापिया जा तोलिया नहीं जा सकता, इनू जस्ट मुलांकन किया जा सकता है। जिमें फॉर एग्जाम्पल आप गल करिए, मैं तुहानू क्वेश्चन पूछांगे भी मेरी लिखाई दसो कहे जी आ, दसा नंबरां दे विच तुसी नंबर देने ने तो मैनू तुसी चार पंज नंबर दोगे, तो तुसी मुलांकन किया, ए थोड़ो ना ये तुहाडा सारिआं दा आंसर डिफरेंट डिफरेंट हो सकता, कोई पंज नंबर दे दू, कोई छे भी दे सकता, कोई चार नंबर भी दे सकता, है ना।
ਤਾਂ ਮੁਲਾਂਕਣ ਕਰ ਰਹੇ ਹਾਂ। ਪਰ ਜੇ ਮੈਂ ਤੁਹਾਨੂੰ ਤਾਂ ਇਹਦੇ 'ਚ ਕਿਹਾ ਕਿ ਤੁਹਾਡੇ ਸਾਰਿਆਂ ਦਾ ਆਨਸਰ ਵੱਖਰਾ ਵੱਖਰਾ ਹੋਊਗਾ, ਗਰੋਥ ਡਿਵੈਲਪਮੈਂਟ 'ਚ ਐਵੇਂ ਹੋ ਸਕਦਾ। ਪਰ ਜੇ ਆਪਾਂ ਕਿਸੇ ਇਨਸਾਨ ਦੀ ਪੁੱਛੀਏ ਵੀ ਇਹਦੀ ਹਾਈਟ ਕਿੰਨੀ ਆ, ਤਾਂ ਭਾਵੇਂ 1000 ਬੰਦਾ ਉਹਦੀ ਹਾਈਟ ਮਿਲ ਲੇ, ਉਹਦੀ ਹਾਈਟ ਇੱਕ ਹੀ ਜਿੰਨੀ ਉਹਦੀ ਐਕਚੁਅਲ 'ਚ ਹੈ, ਤਾਂ ਸਾਰਿਆਂ ਦਾ ਆਨਸਰ ਸੇਮ ਹੋਊਗਾ ਵੀ ਭਾਈ ਇਹ ਬੰਦੇ ਦੀ ਹਾਈਟ 6 ਫੁੱਟ ਆ, ਤਾਂ ਸਾਰੇ ਤੁਸੀਂ ਮਿਣੀ ਜਾਓਗੇ, ਉਹ 6 ਫੁੱਟ ਹੀ ਆਨਸਰ ਆਊ। ਇਹ ਹੁੰਦਾ ਕੁਆਂਟੀਟੇਟਿਵ। ਕੁਆਲੀਟੇਟਿਵ ਕੀ ਹੁੰਦਾ ਕਿ ਜਦੋਂ ਉਹਨੂੰ ਆਪਾਂ ਅਸੈਸ ਕਰਦੇ ਹਾਂ, ਮੁਲਾਂਕਣ ਕਰਦੇ ਹਾਂ, ਤਾਂ ਹਰ ਬੰਦਾ ਆਪਦੇ ਅਕੋਰਡਿੰਗ ਮੁਲਾਂਕਣ ਕਰਦਾ, ਉਹਦੇ ਆਨਸਰ 'ਚ ਡਿਫਰੈਂਸ ਹੁੰਦਾ। ਇਹਨੂੰ ਅਸੀਂ ਬੋਲਦੇ ਹਾਂ ਅਸੈਸਮੈਂਟ ਜਾਂ ਮੁਲਾਂਕਣ। ਅਸੈਸਮੈਂਟ, ਠੀਕ ਹੈ ਜੀ। ਤਾਂ ਗਰੋਥ ਨੂੰ ਅਸੈਸ ਕੀਤਾ ਜਾ ਸਕਦਾ, ਇਹਦਾ ਮੁਲਾਂਕਣ ਕੀਤਾ ਜਾ ਸਕਦਾ। ਗਰੋਥ ਇਹ ਵੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਸੋਰੀ ਡਿਵੈਲਪਮੈਂਟ, ਹੈ ਨਾ। ਜੇ ਆਪਾਂ ਇਹਨੂੰ ਗੱਲ ਕਰੀਏ ਤਾਂ ਟਾਈਪਸ ਆਫ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ ਆਪਾਂ, ਜੇ ਟਾਈਪਸ ਆਫ ਡਿਵੈਲਪਮੈਂਟ ਇਹ ਦੋ ਤਰ੍ਹਾਂ ਦੀ ਹੈ ਜੀ। ਇੱਕ ਹੈ ਫਾਈਨ ਮੋਟਰ ਸਕਿੱਲ, ਫਾਈਨ ਮੋਟਰ ਸਕਿੱਲ, ਇੱਥੋਂ ਕੁਐਸਚਨ ਆਇਆ ਹੋਇਆ। ਇੱਕ ਹੈ ਗਰੋਸ ਮੋਟਰ ਸਕਿੱਲ। ਤਾਂ ਇੱਕ ਇੱਕ ਲਾਈਨ 'ਚ ਸੌਖੇ ਤਰੀਕੇ ਨਾਲ ਇਹਨਾਂ ਨੂੰ ਆਪਾਂ ਐਕਸਪਲੇਨ ਕਰਾਂਗੇ। ਸਭ ਤੋਂ ਪਹਿਲਾਂ ਹੈ ਜੀ ਫਾਈਨ ਮੋਟਰ ਸਕਿੱਲ। ਤਾਂ ਫਾਈਨ ਮੋਟਰ ਸਕਿੱਲ ਕੀ ਹੈ ਜੀ? ਫਾਈਨ ਮੋਟਰ ਸਕਿੱਲ ਉਹ ਆ ਜੀ ਜਿਸ ਦੇ ਵਿੱਚ ਸਾਡੇ ਸਰੀਰ ਦੇ ਛੋਟੇ ਮਸਲਸ ਕੰਮ ਕਰ ਰਹੇ ਨੇ। ਤਾਂ ਮੈਨੂੰ ਫੋਲੋ ਕਰਕੇ ਲਿਖਣਾ, ਫਾਈਨ ਮੋਟਰ ਸਕਿੱਲ ਉਹ ਸਕਿੱਲ ਨੇ ਜਿਸ ਦੇ ਵਿੱਚ ਸਾਡੇ ਸਰੀਰ ਦੇ ਛੋਟੇ ਅੰਗ ਜਾਂ ਛੋਟੇ ਮਸਲਸ ਕੰਮ ਕਰ ਰਹੇ ਨੇ, ਉਹਨੂੰ ਅਸੀਂ ਬੋਲਦੇ ਹਾਂ ਫਾਈਨ ਮੋਟਰ ਸਕਿੱਲ। ਜਿਵੇਂ ਕਿ ਤੁਸੀਂ ਲਿਖ ਰਹੇ ਹੋ, ਇਹ ਫਾਈਨ ਮੋਟਰ ਸਕਿੱਲ ਆ। ਜਿਵੇਂ ਕਿ ਤੁਸੀਂ ਪੇਂਟ ਕਰ ਰਹੇ ਹੋ, ਇਹ ਫਾਈਨ ਮੋਟਰ ਸਕਿੱਲ ਆ। ਜਿਵੇਂ ਕਿ ਤੁਸੀਂ ਕੁਛ ਡਰਾ ਕਰ ਰਹੇ ਹੋ, ਇਹ ਫਾਈਨ ਮੋਟਰ ਸਕਿੱਲ ਆ। ਤੁਹਾਡੇ ਸਰੀਰ ਦੇ ਛੋਟੇ ਅੰਗ, ਛੋਟੇ ਮਸਲਸ ਕੰਮ ਕਰ ਰਹੇ ਨੇ ਜਿਹਦੇ 'ਚ, ਉਹਨੂੰ ਅਸੀਂ ਫਾਈਨ ਮੋਟਰ ਸਕਿੱਲ ਬੋਲਦੇ ਹਾਂ। ਰਾਈਟ, ਪੇਂਟ, ਕੁਛ ਡਰਾ ਕਰਨਾ, ਇਹ ਸਭ ਕੁਛ ਫਾਈਨ ਮੋਟਰ ਸਕਿੱਲ ਨੇ ਜੀ। ਦੂਸਰੇ ਪਾਸੇ ਹੈ ਜੀ ਗਰੋਸ ਮੋਟਰ ਸਕਿੱਲ। ਡਿਵੈਲਪਮੈਂਟ ਦਾ ਦੂਸਰਾ ਟਾਈਪ ਕੀ ਆ? ਗਰੋਸ ਮੋਟਰ ਸਕਿੱਲ। ਤਾਂ ਗਰੋਸ ਮੋਟਰ ਸਕਿੱਲ ਕੀ ਹੁੰਦੇ ਆ? ਜਿਸ ਦੇ ਵਿੱਚ ਸਾਡੀ ਬੋਡੀ ਦੇ ਵੱਡੇ ਮਸਲਸ ਕੰਮ ਕਰਦੇ ਨੇ, ਜਿਸ ਦੇ ਵਿੱਚ ਸਾਡੀ ਬੋਡੀ ਦੇ ਵੱਡੇ ਅੰਗ ਨੇ ਜਿਹੜੇ ਉਹ ਕੰਮ ਕਰ ਰਹੇ ਨੇ, ਉਹਨੂੰ ਅਸੀਂ ਬੋਲਦੇ ਹਾਂ ਜੀ ਗਰੋਸ ਮੋਟਰ ਸਕਿੱਲ। ਉਸ ਨੂੰ ਅਸੀਂ ਬੋਲਦੇ ਹਾਂ ਗਰੋਸ ਮੋਟਰ ਸਕਿੱਲ। ਜਿਵੇਂ ਕਿ ਤੁਹਾਡਾ ਦੌੜਨਾ, ਤੁਹਾਡੇ ਜਿਹੜੀਆਂ ਲੈਗਸ ਨੇ, ਵੱਡੇ ਅੰਗ ਨੇ, ਉਹ ਕੰਮ ਕਰ ਰਹੇ ਨੇ ਇਹਦੇ 'ਚ। ਵੇਟ ਲਿਫਟਿੰਗ, ਜਿਮ 'ਚ ਜਾ ਕੇ ਵੇਟ ਲਿਫਟਿੰਗ ਕਰ ਰਹੇ ਹੋ, ਗਰੋਸ ਮੋਟਰ ਸਕਿੱਲ ਆ। ਸਾਈਕਲਿੰਗ ਗਰੋਸ ਮੋਟਰ ਸਕਿੱਲ ਆ। ਤਾਂ ਜਿਸ ਦੇ ਵਿੱਚ ਸਾਡੇ ਬੋਡੀ ਦੇ ਵੱਡੇ ਹਿੱਸੇ, ਵੱਡੇ ਅੰਗ ਕੰਮ ਕਰ ਰਹੇ ਨੇ, ਵੱਡੇ ਮਸਲਸ ਕੰਮ ਕਰ ਰਹੇ ਨੇ, ਉਹਨੂੰ ਅਸੀਂ ਬੋਲਦੇ ਹਾਂ ਕ੍ਰੋਸ ਮੋਟਰ ਸਕਿੱਲ। ਠੀਕ ਹੈ ਜੀ। ਚਲੋ ਜੀ, ਤਾਂ ਹੁਣ ਆਪਾਂ ਇਸ ਕਨਸੈਪਟ ਨੂੰ ਹੋਰ ਐਕਸਪਲੇਨ ਕਰਨ ਵਾਸਤੇ ਇਹਨਾਂ ਦੋਨਾਂ ਦਾ ਆਪਾਂ ਡਿਫਰੈਂਸ ਕਰਦੇ ਹਾਂ, ਜਿਸ ਦੇ ਨਾਲ ਤੁਸੀਂ ਅੱਛੇ ਤਰੀਕੇ ਨਾਲ ਸਮਝ ਜਾਓਗੇ ਕਿ ਗਰੋਥ ਤੇ ਡਿਵੈਲਪਮੈਂਟ ਦੇ ਵਿੱਚ ਕੀ ਫਰਕ ਆ। ਤਾਂ ਇੱਕ ਸਾਈਡ ਆਪਾਂ ਗਰੋਥ ਦੀ ਗੱਲ ਕਰਾਂਗੇ ਤੇ ਇੱਕ ਸਾਈਡ ਆਪਾਂ ਡਿਵੈਲਪਮੈਂਟ ਦੀ ਗੱਲ ਕਰਾਂਗੇ ਜੀ। ਇੱਕ ਸਾਈਡ ਗਰੋਥ ਦੀ ਗੱਲ ਕਰ ਰਹੇ ਹਾਂ ਤੇ ਇੱਕ ਸਾਈਡ ਆਪਾਂ ਡਿਵੈਲਪਮੈਂਟ ਦੀ ਗੱਲ ਕਰਾਂਗੇ। ਠੀਕ ਹੈ ਜੀ। ਜਿਵੇਂ ਗਰੋਥ ਦੇ ਵਿੱਚ ਗੱਲ ਕਰੀਏ ਆਪਾਂ
कि यह तो पार्ट ऑफ डेवलपमेंट ही आप पहले ही गल करके हटे हैं कि ग्रोथ तो डेवलपमेंट का ही हिस्सा, वाधा विकास का ही हिस्सा। डेवलपमेंट इनू तुसी कह लो भी बिग कंसैप्ट है, वड्डा कंसैप्ट आ। जां इनू कह लो ये होल संपूर्ण कंसैप्ट आ। होल कंसैप्ट संपूर्ण, ये संपूर्ण कंसैप्ट आ। ग्रोथ आ जेड़ा ये लिमिटेड टाइम पीरियड होंदा जी, ये बहुत इंपॉर्टेंट आ। है ना, तुसी देखो भी इंसान दे विच वाधा जेड़ा जिसनू तुसी माप तोल सकते हो किन्ना क समा होंदा, हो अंदाजा वह 20-22 साल तक इंसान च वाधा होंदा अंदाजन, जे आपां ग्रोथ दे पॉइंट ऑफ व्यू तो गल करिए तां ये तां पूरी लाइफ दा लिमिटेड टाइम आ। तुसी मान के चलो भी इनू आपां जीरो तो, जीरो दा मतलब बर्थ, बर्थ तो लैके आपां 22-23 साल तक मान लैंदे आ, तां इहे ग्रोथ आ जिहड़ा उह लिमिटेड समय तक वाधा जिहड़ा उह लिमिटेड समय तक होंदा जिसनू तुसी माप तोल सकदे। दूसरी साइड डेवलपमेंट आ जिहड़ी इहे लाइफ लोंग प्रोसैस आ जी, क्योंकि डेवलपमेंट तां फंक्शनिंग आ, क्रियावां तां मनुख सारी उम्र ही करदा रहिंदा, तां लाइफ लोंग प्रोसैस आ। इहे क्वांटिटी आ जी, क्वांटिटी की होंदी आ मात्रा, किन्ना लम्मा किन्ना उच्चा, मीजरेबल चीज होंदी आ जिहड़ी। क्वांटिटी दा मतलब जिसनू तुसी माप तोल सकदे हो उहदे नाल संबंधित, ते डेवलपमेंट ये है जी क्वालिटी, क्वालिटी होंदी आ गुणवत्ता। है ना, आपां कहने भी लिखाई बहुत सोहनी आ, लिखाई बेकार आ, ओ देखो ओ किन्ना सोहना नच रहा, ये आपां उहदियां डेवलपमेंट्स की गल कर रहे हैं। है ना, उहदा हाई जंप किन्ना अच्छा, किन्ना तेज दौड़ रहा, यह डेवलपमेंट आ, गुणवत्ता की गल कर रहे हैं। जे आपां आखगे भी उहदा लैग्स का साइज बड़ा वड्डा, यह ग्रोथ की गल कर रहे हैं, क्योंकि माप की गल है, क्वांटिटी की गल कर रहे हैं आपां। तां इनू आप मीजरमेंट कर सकते हैं, मीजरमेंट मतलब माप, इनू मापिया जा तोलिया जा सकता ग्रोथ नू, इनू असैस किया जा सकता जी, इनू प्रॉपरली मापिया तोलिया नहीं जा सकता, यह असैसमेंट नाल संबंधित आ। मतलब कि इनू तुसी मुलांकन कह लो, वैसे तो मुलांकन एवैल्यूएशन नाल रिलेटेड आ, पर तुहाडी समझ लिए शब्द इत्थे चलू, उनू असैस किया जा सकता, ग्रोथ नू प्रॉपरली मेजर किया जा सकता। है ना, ग्रोथ आ जिहड़ा ये एक तरीके का स्ट्रक्चर आ, स्ट्रक्चर, स्ट्रक्चर मीनस ढांचा, क्योंकि ग्रोथ तो एक तरीके का स्ट्रक्चर आ ना। आप आखगे भी लैग्स, आर्म्स, हाथ, पैर, स्ट्रक्चर है, एक ढांचा, बॉडी एक स्ट्रक्चर आ। दूसरी साइड डेवलपमेंट, ये आप पहले ही गल की है कि यह तो फंक्शनिंग आ, यह तो क्रिया, यह तो क्रिया। नेक्स्ट जेडी ग्रोथ आ, पार्टिकुलर एस्पेक्ट मतलब के खास खेतर जा खास पक्ष कह लो ये संबंधित होंगी आ। जिमें कि मैं तो हथां की गल कर सकदा,
ਪੈਰਾਂ ਦੀ ਗੱਲ ਕਰ ਸਕਦਾ, ਤੁਹਾਡੀ ਹਾਈਟ ਦੀ ਗੱਲ ਕਰ ਸਕਦਾ, ਇੱਕ ਇੱਕ ਗਰੋਥ ਤੁਹਾਡੇ ਚੋਂ ਇੱਕ ਇੱਕ ਖਾਸ ਚੀਜ਼ ਬਾਰੇ ਤੁਹਾਡੇ ਗੱਲ ਕੀਤੀ ਜਾ ਸਕਦੀ ਆ, ਹਨਾ, ਕਿ ਉਂਗਲੀਆਂ ਕਿੰਨੀਆਂ ਲੰਬੀਆਂ ਨੇ ਜੀ, ਤਾਂ ਇੱਕ ਇੱਕ ਐਸਪੈਕਟ ਗਰੋਥ ਚ ਆਪਾਂ ਜਦੋਂ ਗਰੋਥ ਬਾਰੇ ਗੱਲ ਕਰਾਂਗੇ ਤਾਂ ਇੱਕ ਇੱਕ ਪੱਖ ਦੀ ਗੱਲ ਕੀਤੀ ਜਾ ਸਕਦੀ ਆ, ਪਰ ਡਿਵੈਲਪਮੈਂਟ ਚ ਐਵੇਂ ਨਹੀਂ ਹੁੰਦਾ। ਇਹ ਤਾਂ ਕਿਉਂਕਿ ਇਹਦੇ ਚ ਕੀ ਆ, ਇਹਨੂੰ ਤਾਂ ਤੁਸੀਂ ਐਜ਼ ਏ ਹੋਲ ਕਨਸੈਪਟ ਦੇਖਣਾ ਪਊ। ਐਜ਼ ਏ ਹੋਲ ਦਾ ਮਤਲਬ ਕੀ, ਸੰਪੂਰਨ, ਜਿਵੇਂ ਕਿ ਇਸ ਵਕਤ ਤੁਸੀਂ ਲਿਖ ਰਹੇ ਹੋ ਤਾਂ ਲਿਖਣ ਦੇ ਵਿੱਚ ਸਿਰਫ ਤੁਹਾਡੇ ਇਕੱਲੇ ਹੱਥ ਨਹੀਂ ਕੰਮ ਕਰ ਰਹੇ, ਤੁਹਾਡਾ ਦਿਮਾਗ ਵੀ ਕੰਮ ਕਰ ਰਿਹਾ, ਤੁਹਾਡੇ ਕੰਨ ਵੀ ਕੰਮ ਕਰ ਰਹੇ ਨੇ, ਸੁਣ ਰਹੇ ਹੋ ਤੁਸੀਂ, ਤੁਸੀਂ ਦੇਖ ਵੀ ਰਹੇ ਹੋ ਨਾਲ, ਤਾਂ ਪੂਰਾ ਸੰਪੂਰਨ ਕਨਸੈਪਟ ਹੁੰਦਾ ਡਿਵੈਲਪਮੈਂਟ। ਪਰ ਜਦੋਂ ਤੁਸੀਂ ਗਰੋਥ ਦੀ ਗੱਲ ਕਰਦੇ ਹੋ ਤਾਂ ਤੁਸੀਂ ਇੱਕ ਇੱਕ ਚੀਜ਼ ਬਾਰੇ ਗੱਲ ਕਰ ਸਕਦੇ ਹੋਗੇ, ਇਹ ਇਹਨਾਂ ਦਾ ਮੇਜਰ ਫਰਕ ਆ। ਅੱਗੇ ਜੀ ਨੈਕਸਟ, ਗਰੋਥ ਨੂੰ ਹੈਰੀਡਿਟੀ ਜ਼ਿਆਦਾ ਪ੍ਰਭਾਵਿਤ ਕਰਦੀ ਆ, 100% ਨਹੀਂ, ਗਰੋਥ ਜਿਹੜੀ ਤੁਹਾਡਾ ਕਿੰਨੀ ਹਾਈਟ ਆ, ਕਿਹੋ ਜਿਹਾ ਤੁਹਾਡਾ ਬੋਡੀ ਸਟਰਕਚਰ ਆ, ਇਸ ਚੀਜ਼ ਨੂੰ ਹੈਰੀਡਿਟੀ ਪ੍ਰਭਾਵਿਤ ਕਰਦੀ ਆ। ਹੈਰੀਡਿਟੀ ਮਤਲਬ ਜ਼ਿਆਦਾ ਤੁਹਾਡੀਆਂ ਪਿਛਲੀਆਂ ਜਨਰੇਸ਼ਨ ਪ੍ਰਭਾਵਿਤ ਕਰਦੀਆਂ ਕਿ ਰੰਗ ਰੂਪ ਆਕਾਰ ਸਾਡਾ ਕਿਹੋ ਜਿਹਾ ਹੋਊਗਾ। ਡਿਵੈਲਪਮੈਂਟ ਨੂੰ ਇਨਵਾਇਰਮੈਂਟ ਜ਼ਿਆਦਾ ਪ੍ਰਭਾਵਿਤ ਕਰਦਾ ਜੀ। ਡਿਵੈਲਪਮੈਂਟ ਨੂੰ ਇਨਵਾਇਰਮੈਂਟ ਜ਼ਿਆਦਾ ਪ੍ਰਭਾਵਿਤ ਕਰਦਾ। ਡਿਵੈਲਪਮੈਂਟ ਨੂੰ ਇਨਵਾਇਰਮੈਂਟ ਜ਼ਿਆਦਾ ਪ੍ਰਭਾਵਿਤ ਕਰਦਾ, ਪਰ ਐਂ ਨਹੀਂ ਆਪਾਂ ਕਹਿ ਸਕਦੇ ਵੀ ਦੋਨੋਂ ਚੀਜ਼ਾਂ, ਵੀ ਗਰੋਥ ਦੇ ਵਿੱਚ ਇਨਵਾਇਰਮੈਂਟ ਨਹੀਂ ਹੁੰਦਾ ਅਤੇ ਡਿਵੈਲਪਮੈਂਟ ਦੇ ਵਿੱਚ ਗਰੋਥ ਨਹੀਂ ਹੁੰਦੀ, ਹੈਰੀਡਿਟੀ ਨਹੀਂ ਹੁੰਦੀ, ਇਸ ਤਰ੍ਹਾਂ ਨਹੀਂ, ਆਪਾਂ ਜ਼ਿਆਦਾ ਪ੍ਰਭਾਵ ਦੀ ਗੱਲ ਕਰ ਰਹੇ ਹਾਂ, ਤਾਂ ਇਹਨੂੰ ਤੁਸੀਂ ਧਿਆਨ 'ਚ ਰੱਖਣਾ। ਠੀਕ ਹੈ ਜੀ, ਇੱਕ ਉਹੀ ਚੀਜ਼ ਆ, ਨੋਟ ਇੰਟੀਗ੍ਰੇਟਡ ਇੰਟੀਗ੍ਰੇਟਡ ਕੀ ਹੁੰਦਾ, ਏਕੀਕ੍ਰਿਤ, ਇਹ ਹੁੰਦਾ ਜੀ ਇੰਟੀਗ੍ਰੇਟਡ। ਨੋਟ ਇੰਟੀਗ੍ਰੇਟਡ ਤੇ ਇੰਟੀਗ੍ਰੇਟਡ, ਇੰਟੀਗ੍ਰੇਟਡ ਕੀ ਹੁੰਦਾ ਜੀ, ਇਹ ਹੁੰਦਾ ਏਕੀਕ੍ਰਿਤ। ਏਕੀਕ੍ਰਿਤ ਦਾ ਮਤਲਬ ਕੀ ਆ, ਕਿ ਜਦੋਂ ਪੂਰੇ ਦਾ ਪੂਰਾ ਜਿਹੜਾ ਬਾਡੀ ਸਟਰਕਚਰ ਆ ਉਹ ਮਿਲ ਕੇ ਇਕੱਠਾ ਹੋ ਕੇ ਕੰਮ ਕਰਦਾ, ਤਾਂ ਡਿਵੈਲਪਮੈਂਟ ਨੂੰ ਆਪਾਂ ਇੱਥੇ ਗੱਲ ਕੀਤੀ ਆ ਕਿ ਇਹ ਏਕੀਕ੍ਰਿਤ ਆ, ਮਤਲਬ ਕਿ ਡਿਵੈਲਪਮੈਂਟ ਤੁਸੀਂ ਕੋਈ ਵੀ ਕਿਰਿਆ, ਕੋਈ ਵੀ ਫੰਕਸ਼ਨਿੰਗ ਕਰੋਗੇ ਨਾ, ਤਾਂ ਉਹਦੇ 'ਚ ਸਾਡੇ ਸਰੀਰ ਦੇ ਵੱਖ ਵੱਖ ਜਿਹੜੀਆਂ ਸੈਂਸਸ ਨੇ ਜਾਂ ਹਿੱਸੇ ਨੇ ਜਾਂ ਉਹ ਚੀਜ਼ਾਂ ਰਲ ਕੇ ਕੰਮ ਕਰਦੀਆਂ ਨੇ, ਜਿਵੇਂ ਕਿ ਹੁਣ ਤੁਸੀਂ ਲਿਖ ਰਹੇ ਹੋ ਤਾਂ ਬਹੁਤ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਕੰਮ ਕਰ ਰਹੀਆਂ ਨੇ, ਪਰ ਗਰੋਥ ਦੇ ਵਿੱਚ ਐਵੇਂ ਨਹੀਂ ਹੁੰਦਾ, ਇਹ ਨੋਟ ਇੰਟੀਗ੍ਰੇਟਡ ਆ, ਨੋਟ ਇੰਟੀਗ੍ਰੇਟਡ ਆ, ਇਹਦੇ 'ਚ ਤੁਸੀਂ ਇਕੱਲੇ ਇਕੱਲੇ ਅੰਗ ਦੀ ਗੱਲ ਕਰ ਸਕਦੇ ਹੋ। ਜਿਵੇਂ ਕਿ ਜੇ ਲਿਖਣ ਦੇ ਪੁਆਇੰਟ ਆਫ ਵਿਊ ਤੋਂ ਵੀ ਗੱਲ ਕਰੀਏ ਤਾਂ ਤੁਸੀਂ ਕਹੋਗੇ ਵੀ ਹੱਥਾਂ ਨਾਲ ਲਿਖ ਰਹੇ ਹਾਂ, ਐਸੇ ਤਰੀਕੇ ਨਾਲ ਬਾਡੀ ਪਾਰਟਸ ਦੀ ਅਲੱਗ ਅਲੱਗ ਦੀ ਗੱਲ, ਆਪਾਂ ਪੈਰਾਂ ਦੀ ਅਲੱਗ ਗੱਲ ਕਰ ਸਕਦੇ, ਹੱਥਾਂ ਦੀ ਅਲੱਗ ਗੱਲ ਕਰ ਸਕਦੇ, ਨੋਟ ਇੰਟੀਗ੍ਰੇਟਡ ਆ ਇਹ। ਜਦੋਂ ਕਿ ਡਿਵੈਲਪਮੈਂਟ ਇੰਟੀਗ੍ਰੇਟਡ ਆ, ਉਹਨਾਂ ਦੇ ਗਰੋਥ ਦੇ ਵਿੱਚ ਜਿਹੜਾ ਵਾਧਾ ਵਿਕਾਸ ਆ ਉਹ ਅਲੱਗ ਅਲੱਗ ਹੁੰਦਾ, ਡਿਵੈਲਪਮੈਂਟ ਸਾਰਾ ਜੁੜ ਕੇ ਹੁੰਦਾ। ਨੈਕਸਟ ਲਾਸਟ, ਜਿਹੜਾ ਕਿ ਸਭ ਤੋਂ ਜ਼ਿਆਦਾ ਵਾਰੀ ਪੇਪਰ 'ਚ ਆਇਆ, ਇਹ ਕੀ ਹੈ ਜੀ, ਇਹਨੂੰ ਤੁਸੀਂ ਪ੍ਰੋਪਰਲੀ ਅੱਛੇ ਤਰੀਕੇ ਨਾਲ ਲਿਖਣਾ ਕਿ ਗਰੋਥ ਬਿਨਾ ਡਿਵੈਲਪਮੈਂਟ ਤੋਂ ਹੋ ਸਕਦੀ ਆ, ਪਰੰਤੂ ਡਿਵੈਲਪਮੈਂਟ ਬਿਨਾ
ग्रोथ तो नहीं हो सकती। डेवलपमेंट बिना ग्रोथ तो नहीं हो सकती। तो जिहड़ी ग्रोथ आ वो बिना डेवलपमेंट तो हो सकती आ। मान के चलो कि किसी नूं लिखना नहीं आउंदा है ना, पर उहदे हाथ तां सही तरीके नाल डेवलप होए आ ना। जो जिवें आपां इत्थे गल कीती है कि ग्रोथ बिना डेवलपमेंट तो हो सकती है, तां जिहड़ी ग्रोथ आ उहदे लई डेवलपमेंट तो बिना भी वह हो सकती है। मान लो भी जिहड़े बंदे नूं लिखना नहीं आउंदा, उहने फंक्शनिंग सीखी नहीं, डेवलपमेंट होई नहीं, इहदा मतलब यह थोड़ा ना भी उहदे हाथ ही नहीं, हाथ तो उहदे प्रोपर ग्रोथ होया। जरूरी नहीं हर बंदा अच्छा स्विमर होवे, तैरदा होवे, जे उहनूं स्विमिंग करना नहीं आउंदा मतलब कि उन्हें एक फंक्शनिंग एक डेवलपमेंट एक खेत्र चो नहीं होया, पर इहदा मतलब यह थोड़ो ना भी उहदी लैग्स की ग्रोथ प्रॉपर नहीं हुई। तो यह हो सकता कि तुहाडे अंग की ग्रोथ सही होवे, तुहाडी ग्रोथ सही होवे ते तुसी डेवलप ना होवो उस फील्ड च, परंतु यह कदे नहीं हो सकता कि तुसी डेवलप हो गए होवो परंतु ग्रोथ नहीं हुई। तुसी देखो भी जे तुहाडी लैग्स की ग्रोथ नहीं हुई तो डेवलपमेंट दौड़ना ਕਿਵੇਂ ਦੌੜ ਸਕਦੇ ਹੋ? ਤੁਸੀਂ ਦੌੜ ਹੀ ਨਹੀਂ ਸਕਦੇ। ਅਨਲੱਕੀਲੀ ਕਿਸੇ ਨੂੰ ਪੋਲੀਓ ਹੋਇਆ, ਕੀ ਉਹ ਦੌੜ ਸਕੂਗਾ ਦੂਜੇ ਦੇ ਬਰਾਬਰ? ਨਹੀਂ। ਤਾਂ ਗਰੋਥ ਨਾਲ ਹੀ ਡੈਵਲਪਮੈਂਟ ਸੰਬੰਧਿਤ ਆ। ਕਿਸੇ ਬੱਚੇ ਦੇ ਅਨਲੱਕੀਲੀ ਪ੍ਰੋਪਰਲੀ ਹੱਥਾਂ ਦੀ ਗਰੋਥ ਸਹੀ ਨਹੀਂ ਹੋਈ, ਕੀ ਉਹ ਲਿਖ ਪਾਊਗਾ? ਕਦੇ ਵੀ ਨਹੀਂ ਲਿਖ ਪਾਊਗਾ। ਤਾਂ ਇਹ ਜ਼ਰੂਰੀ ਹੈ, ਡੈਵਲਪਮੈਂਟ ਲਈ ਗਰੋਥ ਹੋਣਾ ਬਹੁਤ ਜ਼ਰੂਰੀ ਹੈ, ਹੈ ਨਾ? ਅਤੇ ਗਰੋਥ ਬਿਨਾਂ ਡੈਵਲਪਮੈਂਟ ਤੋਂ ਹੋ ਸਕਦੀ ਆ। ਇਹ ਇਸ ਡਿਫਰੈਂਸ ਦਾ ਸਭ ਤੋਂ ਇੰਪੋਰਟੈਂਟ ਪੁਆਇੰਟ ਆ। ਇਹਦੇ 'ਤੇ 2-3 ਵਾਰੀ ਕੁਐਸਚਨ ਆਏ ਹੋਏ ਨੇ, ਠੀਕ ਹੈ ਜੀ। ਤਾਂ ਇਹ ਸਾਡਾ ਦੋਨਾਂ ਦੇ ਵਿੱਚ ਡਿਫਰੈਂਸ ਸੀ। ਆਪਾਂ ਅੱਗੇ ਚੱਲਦੇ ਹਾਂ। ਪਹਿਲਾਂ ਇਹ ਦੱਸੋ ਕਿ ਇੱਥੋਂ ਤੱਕ ਤੁਹਾਡਾ ਸਾਰਿਆਂ ਦਾ ਕਲੀਅਰ ਆ? ਜੇ ਕੋਈ ਕੁਐਸਚਨ ਹੈ ਤਾਂ ਦੱਸੋ। ਕਲੀਅਰ ਬਈ ਸਾਰਿਆਂ ਦਾ? ਕੀ ਕਹਿਤਾ ਬਈ? ਜੱਸੀ ਭਾਂਗੂ फर्स्ट पॉइंट, ठीक है जी। इंटीग्रेटेड, ठीक है। इंटीग्रेटेड होंदा एकीकृत, एकीकृत मतलब के जुड़ के, जड़ाव, इकट्ठा काम करना। जिवें के फॉर एग्जाम्पल इस वक्त तुसीं लिख रहे हो, ਤੁਹਾਡੇ ਇਸ ਲਿਖਣ ਦੀ ਫੰਕਸ਼ਨਿੰਗ ਦੇ ਵਿੱਚ ਕਈ ਚੀਜ਼ਾਂ ਇੰਟੀਗ੍ਰੇਟਡ ਹੋ ਕੇ ਚੱਲ ਰਹੀਆਂ ਨੇ। ਜਿਵੇਂ ਕਿ ਇੱਕ ਤਾਂ ਤੁਹਾਡੇ ਹੱਥ ਮੂਵਮੈਂਟ ਕਰ ਰਹੇ ਨੇ, ਤੁਹਾਡੇ ਹੱਥ ਲਿਖ ਰਹੇ ਨੇ, ਇਹਦੇ ਨਾਲ ਨਾਲ ਤੁਸੀਂ ਕੰਨਾਂ ਤੋਂ ਸੁਣ ਰਹੇ ਹੋ, ਉਹਦੇ ਨਾਲ ਨਾਲ ਤੁਸੀਂ ਅੱਖਾਂ ਤੋਂ ਦੇਖ ਰਹੇ ਹੋ, ਉਹਦੇ ਨਾਲ ਨਾਲ ਜਿਹੜੀ ਕਾਪੀ ਤੇ ਲਾਈਨਸ ਬਣੀਆਂ ਨੇ, ਤੁਹਾਡਾ ਦਿਮਾਗ ਤੁਹਾਨੂੰ ਨਿਰਦੇਸ਼ ਦੇ ਰਿਹਾ ਕਿ ਇਹਨਾਂ ਲਾਈਨਾਂ ਦੇ ਵਿੱਚ ਹੀ ਲਿਖਣਾ ਗਾ, ਉਹ ਕਰ ਰਹੇ ਹੋ, ਤਾਂ ਕਿੰਨੇ ਸਾਰੇ ਅੰਗ ਨੇ ਜਿਹੜੇ ਉਹਨਾਂ ਦੀ ਫੰਕਸ਼ਨਿੰਗ ਇਕੱਠੀ ਹੋ ਕੇ ਤੁਹਾਡੀ ਇੱਕ ਇਹ ਕਿਰਿਆ ਕਰ ਰਹੇ ਆ।
ਇਹਨੂੰ ਬੋਲਦੇ ਆ ਸੀ ਇੰਟੀਗ੍ਰੇਟਡ, ਠੀਕ ਹੈ ਜੀ। ਇਹ ਡਿਵੈਲਪਮੈਂਟ ਹਮੇਸ਼ਾ ਇੰਟੀਗ੍ਰੇਟਡ ਏਕੀਕ੍ਰਿਤ ਹੁੰਦੀ ਆ, ਮਤਲਬ ਕਿ ਤੁਸੀਂ ਕੋਈ ਵੀ ਕਿਰਿਆ ਕਰਦੇ ਹੋ ਤਾਂ ਉਹਦੇ ਚ ਬਾਡੀ ਦੇ ਬਹੁਤ ਸਾਰੇ ਹਿੱਸੇ ਇਨਵੋਲਵ ਹੁੰਦੇ ਨੇ। ਤੇ ਦੂਸਰੀ ਸਾਈਡ ਜਦੋਂ ਅਸੀਂ ਕਦੇ ਗਰੋਥ ਦੀ ਗੱਲ ਕਰੀਏ ਤਾਂ ਗਰੋਥ ਦੇ ਵਿੱਚ ਇਸ ਤਰੀਕੇ ਨਾਲ ਨਹੀਂ ਹੁੰਦਾ, ਤੁਸੀਂ ਇਕੱਲੇ ਹੱਥਾਂ ਦੀ ਇਕੱਲੇ ਪੈਰਾਂ ਦੀ ਇਹ ਇਹਨਾਂ ਬਾਰੇ ਗੱਲ ਕਰ ਸਕਦੇ ਹੋ। ਜਦੋਂ ਤੁਸੀਂ ਕਹਿੰਦੇ ਹੋ ਵੀ ਇਹਦੇ ਹੱਥਾਂ ਦਾ ਆਕਾਰ 9 ਇੰਚ ਆ, 10 ਇੰਚ ਆ, 1 ਫੁੱਟ ਲੰਬੇ ਹੱਥ ਨੇ ਇਹਦੇ ਫੋਰ ਐਗਜ਼ਾਮਪਲ, ਤਾਂ ਉੱਥੇ ਤੁਸੀਂ ਸਿਰਫ ਗਰੋਥ ਦੇ ਆਧਾਰ ਤੇ ਬਾਡੀ ਦੇ ਇੱਕ ਪਾਰਟ ਦੀ ਗੱਲ ਕਰ ਰਹੇ ਹੋ, ਤਾਂ ਇੱਕ ਇੱਕ ਨੂੰ ਵੰਡ ਕੇ ਦੇਖ ਸਕਦੇ ਹੋ ਤੁਸੀਂ। ਤਾਂ ਕਰਕੇ ਗਰੋਥ ਆ ਜਿਹੜੀ ਇਹ ਨੋਟ ਇੰਟੀਗ੍ਰੇਟਡ ਆ, ਤੇ ਡੈਵਲਪਮੈਂਟ ਆ ਜਿਹੜੀ ਉਹ ਇੰਟੀਗ੍ਰੇਟਡ ਆ। ਗੱਲ ਕਲੀਅਰ ਜੀ? ਚਲੋ ਜੀ ਨੈਕਸਟ ਅੱਗੇ ਚੱਲਦੇ ਹਾਂ ਜੀ। ਹੁਣ ਅਸੀਂ ਗੱਲ ਕਰਦੇ ਹਾਂ ਇੱਕ ਬਿਲਕੁਲ ਸਿੰਪਲ ਜਿਹਾ ਕਨਸੈਪਟ ਆ ਟਾਈਪਸ ਆਫ ਡਿਵੈਲਪਮੈਂਟ ਦੀ। ਜਦੋਂ ਅਸੀਂ ਇਹਨਾਂ ਦੋਨੋਂ ਕਨਸੈਪਟਸ ਨੂੰ ਰਲਾ ਕੇ ਦੇਖ ਲੈਂਦੇ ਹਾਂ ਤਾਂ ਕਈ ਤਰ੍ਹਾਂ ਦਾ ਮਨੁੱਖ ਦੇ ਵਿੱਚ ਵਿਕਾਸ ਹੁੰਦਾ, ਕਿਉਂਕਿ ਮੇਨ ਇੱਥੇ ਹੁਣ ਆਪਾਂ ਗਰੋਥ ਤੇ ਡਿਵੈਲਪਮੈਂਟ ਨੂੰ ਦੋਨਾਂ ਨੂੰ ਜੋੜ ਕੇ ਦੇਖਾਂਗੇ, ਕਿਉਂਕਿ ਮੇਨ ਕਨਸੈਪਟ ਤਾਂ ਡਿਵੈਲਪਮੈਂਟ ਹੀ ਆ ਨਾ, ਗਰੋਥ ਤਾਂ ਉਹਦਾ ਇੱਕ ਪਾਰਟ ਆ, ਇੱਕ ਹਿੱਸਾ। ਤਾਂ ਕਈ ਤਰ੍ਹਾਂ ਦੀ ਡਿਵੈਲਪਮੈਂਟ ਆ, ਜਿਵੇਂ ਕਿ ਆਪਾਂ ਗੱਲ ਕਰੀਏ ਕਗਨੇਟਿਵ ਡਿਵੈਲਪਮੈਂਟ ਆ, ਕਗਨੇਟਿਵ ਕੀ ਹੁੰਦਾ ਜੀ? ਕਗਨੇਟਿਵ ਹੈ ਜੀ ਮੈਂਟਲ ਐਕਟੀਵਿਟੀਜ਼, ਮੈਂਟਲ ਐਕਟੀਵਿਟੀਜ਼ ਦਾ ਮਤਲਬ ਮਾਨਸਿਕ ਕਿਰਿਆਵਾਂ, ਜਿਵੇਂ ਕਿ ਤੁਹਾਡਾ ਸੋਚਣਾ ਸਮਝਣਾ ਹੈ ਨਾ, ਤੁਹਾਡਾ ਲੌਜਿਕ ਲਗਾਉਣਾ, ਪ੍ਰੋਬਲਮ ਸੋਲਵਿੰਗ ਐਕਟੀਵਿਟੀ ਹੋਣਾ, ਇਹ ਸਭ ਕੁਛ ਕਗਨੇਟਿਵਿਟੀ ਆ। ਤੁਹਾਡੀ ਰੀਜ਼ਨਿੰਗ ਸਭ ਕੁਛ ਤੁਹਾਡੇ ਦਿਮਾਗ ਦੀਆਂ ਕਿਰਿਆਵਾਂ, ਇਹਨੂੰ ਅਸੀਂ ਇੱਕ ਰੂਪ 'ਚ ਕਗਨੇਟਿਵਿਟੀ ਬੋਲਦੇ ਹਾਂ। ਤਾਂ ਡਿਵੈਲਪਮੈਂਟ ਦੀ ਇੱਕ ਟਾਈਪ ਹੈਗੀ ਆ ਜੀ ਕਗਨੇਟਿਵ ਡਿਵੈਲਪਮੈਂਟ, ਜਿਹਨੂੰ ਤੁਸੀਂ ਆਮ ਭਾਸ਼ਾ ਦੇ ਵਿੱਚ ਮੈਂਟਲ ਡਿਵੈਲਪਮੈਂਟ ਵੀ ਬੋਲ ਦਿੰਦੇ ਹੋ, ਮਾਨਸਿਕ ਵਿਕਾਸ ਇਹਦੇ ਤੋਂ ਬਿਨਾਂ। ਨੈਕਸਟ ਹੈ ਜੀ ਕਨੇਟਿਵ ਡਿਵੈਲਪਮੈਂਟ, ਕਨੇਟਿਵ ਡਿਵੈਲਪਮੈਂਟ ਕੀ ਆ ਜੀ? ਫਿਜ਼ੀਕਲ ਡਿਵੈਲਪਮੈਂਟ ਆ ਜਿਹੜੀ, ਸਰੀਰਕ ਵਿਕਾਸ, ਮਤਲਬ ਕਿ ਫਿਜ਼ੀਕਲ ਐਕਟੀਵਿਟੀਜ਼। ਕਨੇਟਿਵ ਡਿਵੈਲਪਮੈਂਟ ਕੀ ਹੁੰਦੀ ਹੈ? ਫਿਜ਼ੀਕਲ ਐਕਟੀਵਿਟੀਜ਼, ਸਰੀਰਕ ਵਿਕਾਸ, ਸਰੀਰਕ ਕਿਰਿਆਵਾਂ, ਤੁਹਾਡਾ ਦੌੜਨਾ, ਉੱਛਲਣਾ, ਕੁੱਦਣਾ, ਭੱਜਣਾ, ਹਾਈ ਜੰਪ, ਲੌਂਗ ਜੰਪ, ਇਹ ਸਭ ਕੁਛ ਇਹਨੂੰ ਅਸੀਂ ਟੈਕਨੀਕਲੀ ਨਾਮ ਦੇ ਵਿੱਚ ਬੋਲਦੇ ਹਾਂ ਕਨੇਟਿਵ ਡਿਵੈਲਪਮੈਂਟ, ਫਿਜ਼ੀਕਲ ਡਿਵੈਲਪਮੈਂਟ, ਸਰੀਰਕ ਵਿਕਾਸ। ਤਾਂ ਇੱਕ ਕਗਨੇਟਿਵ ਡਿਵੈਲਪਮੈਂਟ ਹੁੰਦੀ ਹੈ ਜਿਹੜਾ ਮਾਨਸਿਕ ਵਿਕਾਸ ਹੈ, ਇੱਕ ਕਨੇਟਿਵ ਡਿਵੈਲਪਮੈਂਟ ਹੁੰਦੀ ਹੈ ਜਿਹੜਾ ਸਰੀਰਕ ਵਿਕਾਸ ਆ। ਥਰਡ ਹੈ ਜੀ ਅਫੈਕਟਿਵ ਡਿਵੈਲਪਮੈਂਟ, ਅਫੈਕਟਿਵ ਡਿਵੈਲਪਮੈਂਟ ਇਹਨੂੰ ਅਸੀਂ ਬੋਲਦੇ ਹਾਂ ਇਮੋਸ਼ਨਲ ਡਿਵੈਲਪਮੈਂਟ, ਭਾਵਨਾਤਮਕ ਤੌਰ ਤੇ ਜਿਹੜਾ ਵਿਕਾਸ ਆ ਤੁਹਾਡਾ, ਭਾਵਨਾਤਮਕ ਵਿਕਾਸ, ਇਹਨੂੰ ਅਸੀਂ ਟੈਕਨੀਕਲ ਸਾਈਕੋਲੋਜੀ ਦੀ ਭਾਸ਼ਾ ਦੇ ਵਿੱਚ ਬੋਲਦੇ ਹਾਂ ਅਫੈਕਟਿਵ ਡਿਵੈਲਪਮੈਂਟ। ਸੋਰੀ ਈ ਨਾਲ ਆ,
ਤਾਂ ਜੇ ਮੈਂ ਤੁਹਾਨੂੰ ਇਹ ਆਖਾਂ ਕਿ ਤੁਹਾਡਾ ਸਿਲੇਬਸ 50% ਸਿਲੇਬਸ ਤਾਂ ਤੁਹਾਡਾ ਡਿਵੈਲਪਮੈਂਟ ਨਾਲ ਹੀ ਸੰਬੰਧਿਤ ਆ ਤਾਂ ਉਹ ਕੋਈ ਗਲਤ ਨਹੀਂ ਹੈ। ਜਿਹੜੀਆਂ ਇਹ ਆਪਾਂ ਟਾਈਪਸ ਆਫ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ ਨਾ, ਇਹਦੇ ਨਾਲ ਸੰਬੰਧਿਤ ਹੀ ਅੱਗੇ ਆਪਾਂ ਬਹੁਤ ਸਾਰੀਆਂ ਥੀਰੀਜ਼ ਪੜ੍ਹਨੀਆਂ, ਜਿਵੇਂ ਕਿ ਕਗਨੇਟਿਵ ਡਿਵੈਲਪਮੈਂਟ ਨਾਲ ਸੰਬੰਧਿਤ ਹੀ ਪਿਆਜੇ ਦੀ ਥੀਰੀ ਆ, ਤਾਂ ਅੱਗੇ ਬਹੁਤ ਸਾਰੀਆਂ ਥੀਰੀਜ਼ ਪੜ੍ਹਨੀਆਂ। ਤਾਂ ਆਪਾਂ ਇੱਥੇ ਕੀ ਪੜ੍ਹ ਰਹੇ ਹਾਂ ਕਿ ਜਿਹੜਾ ਵਿਕਾਸ ਆ, ਡਿਵੈਲਪਮੈਂਟ ਆ, ਉਹ ਕਿੰਨੀਆਂ ਕਿੰਨੇ ਤਰ੍ਹਾਂ ਦਾ। ਤਾਂ ਇੱਕ ਤਾਂ ਤੁਸੀਂ ਦਿਮਾਗੀ ਤੌਰ ਤੇ ਵਿਕਸਿਤ ਹੁੰਦੇ ਹੋ, ਇੱਕ ਤੁਸੀਂ ਫਿਜ਼ੀਕਲ ਤੌਰ ਤੇ ਵਿਕਸਿਤ ਹੁੰਦੇ ਹੋ, ਇੱਕ ਤੁਸੀਂ ਭਾਵਨਾਤਮਕ ਤੌਰ ਤੇ ਵਿਕਸਿਤ ਹੁੰਦੇ ਹੋ। ਇਹਦੇ ਤੋਂ ਬਿਨਾਂ ਮੋਰਲ ਡਿਵੈਲਪਮੈਂਟ ਆ, ਨੈਤਿਕ ਤੌਰ ਤੇ ਤੁਹਾਡਾ ਵਿਕਾਸ ਹੁੰਦਾ ਜੀ, ਮੋਰਲ ਡਿਵੈਲਪਮੈਂਟ। ਇਹਦੇ ਤੋਂ ਬਿਨਾਂ ਲੈਂਗੁਏਜ ਡਿਵੈਲਪਮੈਂਟ, ਭਾਸ਼ਾ ਦੇ ਤੌਰ ਤੇ ਵੀ ਤੁਸੀਂ ਵਿਕਸਿਤ ਹੁੰਦੇ ਹੋ, ਲੈਂਗੁਏਜ ਡਿਵੈਲਪਮੈਂਟ। ਇਹਦੇ ਨਾਲ ਨਾਲ ਸੋਸ਼ਲ ਡਿਵੈਲਪਮੈਂਟ, ਸਮਾਜਿਕ ਤੌਰ ਤੇ ਵੀ ਤੁਹਾਡਾ ਵਿਕਾਸ ਹੁੰਦਾ, ਤੁਸੀਂ ਵਿਕਸਿਤ ਹੁੰਦੇ ਹੋ, ਸੋਸ਼ਲ ਡਿਵੈਲਪਮੈਂਟ ਹੈ ਨਾ। ਇਹਦੇ ਨਾਲ ਨਾਲ ਆਪਾਂ ਲਿਖ ਸਕਦੇ ਹਾਂ ਨੈਚੁਰਲ ਡਿਵੈਲਪਮੈਂਟ, ਕੁਦਰਤ ਨੂੰ ਲੈ ਕੇ ਤੁਹਾਡਾ ਗਿਆਨ। ਅਸਥੈਟਿਕ ਡਿਵੈਲਪਮੈਂਟ ਬੋਲਦੇ ਹਾਂ ਬੇਸਿਕਲੀ ਇਹਨੂੰ ਅਸੀਂ, ਅਸਥੈਟਿਕ ਡਿਵੈਲਪਮੈਂਟ, ਕੁਦਰਤ ਤੌਰ ਤੇ ਕੁਦਰਤ ਨਾਲ ਸੰਬੰਧਿਤ ਤੁਹਾਡਾ ਗਿਆਨ। ਤਾਂ ਕਈ ਚੀਜ਼ਾਂ ਦੇ ਵਿੱਚ ਤੁਹਾਡਾ ਵਿਕਾਸ ਹੁੰਦਾ, ਮਾਨਸਿਕ ਤੌਰ ਤੇ ਹੁੰਦਾ, ਸਰੀਰਕ ਤੌਰ ਤੇ ਹੁੰਦਾ, ਇਮੋਸ਼ਨਲ ਤੌਰ ਤੇ ਹੁੰਦਾ, ਭਾਵਨਾਤਮਕ ਤੌਰ ਤੇ ਹੁੰਦਾ, ਮੋਰਲ ਤੌਰ ਤੇ ਤੁਸੀਂ ਨੈਤਿਕ ਤੌਰ ਤੇ ਵਿਕਸਿਤ ਹੁੰਦੇ ਹੋ, ਤੁਸੀਂ ਭਾਸ਼ਾ ਦੇ ਆਧਾਰ ਤੇ ਵੀ ਵਿਕਸਿਤ ਹੁੰਦੇ ਹੋ, ਸਮਾਜਿਕ ਆਧਾਰ ਤੇ ਵਿਕਸਿਤ ਹੁੰਦੇ ਹੋ, ਅਸਥੈਟਿਕ ਕੁਦਰਤ ਨਾਲ ਸੰਬੰਧਿਤ, ਕਦੋਂ ਕਿਹੜਾ ਬੀਜ ਬੀਜਿਆ ਜਾਊਗਾ, ਉੱਗਰੂਗਾ, ਹੈ ਨਾ, ਕੁਦਰਤ ਗ੍ਰਹਿ ਚੰਦ ਤਾਰੇ ਕਿਵੇਂ ਕੰਮ ਕਰ ਰਹੇ ਨੇ, ਇਹਨਾਂ ਦੇ ਪ੍ਰਤੀ ਸਮਝ 'ਚ ਵੀ ਤੁਹਾਡਾ ਵਿਕਾਸ ਹੁੰਦਾ। ਤਾਂ ਇਸ ਤਰੀਕੇ ਨਾਲ ਸਾਡੇ ਵਿਕਾਸ ਦੇ ਕਈ ਸਾਰੇ ਟਾਈਪਸ ਨੇ, ਕਈ ਤਰ੍ਹਾਂ ਦਾ ਵਿਕਾਸ। ਹਰ ਇੱਕ ਜਿਵੇਂ ਹੁਣ ਤੁਸੀਂ ਦੇਖੋ, ਆਪਾਂ ਗੱਲ ਕਰ ਰਹੇ ਹਾਂ ਤੁਹਾਡੇ ਸਿਲੇਬਸ ਦਾ ਬਹੁਤ ਵੱਡਾ ਹਿੱਸਾ ਜਿਵੇਂ ਮੋਰਲ ਡਿਵੈਲਪਮੈਂਟ ਆ, ਇਹਦੇ ਨਾਲ ਸੰਬੰਧਿਤ ਤੁਸੀਂ ਲਾਰੈਂਸ ਕੋਲਬਰਗ ਦੀ ਥੀਰੀ ਪੜ੍ਹੋਗੇ। ਲੈਂਗੁਏਜ ਡਿਵੈਲਪਮੈਂਟ ਆ, ਤੁਸੀਂ ਵੈਗੋਸਟੀ ਨੋਮ ਚੌਮਸਕੀ ਪੜ੍ਹੋਗੇ। ਸੋਸ਼ਲ ਡਿਵੈਲਪਮੈਂਟ ਆ, ਤੁਸੀਂ ਐਲਬਰਟ ਬੰਡੂਰਾ ਪੜ੍ਹੋਗੇ। ਤਾਂ ਬਹੁਤ ਸਿਲੇਬਸ ਦਾ ਹਿੱਸਾ ਇਹਨਾਂ ਟਾਈਪਸ ਨਾਲ ਹੀ ਰਿਲੇਟਡ ਆ, ਇੱਕ ਇੱਕ ਟਾਈਪ ਨਾਲ ਸੰਬੰਧਿਤ ਆਪਾਂ ਥੀਰੀ ਪੜ੍ਹਾਂਗੇ ਤੇ ਜਾਣਾਂਗੇ ਕਿ ਇਨਸਾਨ ਇਸ ਖਾਸ ਤਰ੍ਹਾਂ ਦੇ ਵਿਕਾਸ ਦੇ ਵਿੱਚ ਕਿਵੇਂ ਵਿਕਸਿਤ ਹੁੰਦਾ, ਕਿਹੜੇ ਤਰੀਕੇ ਨਾਲ ਵਿਕਸਿਤ ਹੁੰਦਾ। ਠੀਕ ਹੈ ਜੀ, ਤਾਂ ਇਹ ਹੈ ਟਾਈਪਸ ਆਫ ਡਿਵੈਲਪਮੈਂਟ। ਅੱਜ ਲਈ ਤਾਂ ਇਹ ਸੌਖਾ ਹੀ ਕੰਸੈਪਟ ਆ, ਪਰ ਅੱਗੇ ਟੈਕਨੀਕਲੀ ਇਹਨੂੰ ਆਪਾਂ ਜਿਹੜਾ ਉਹ ਕਾਫੀ ਹੱਦ ਤੱਕ ਅੱਗੇ ਦੇਖਾਂਗੇ ਕਿ ਕਿਵੇਂ ਕਿਵੇਂ ਕੀ ਕੰਮ ਕਰਦਾ ਇਹ, ਅੱਗੇ ਕਿਸ ਤਰੀਕੇ ਨਾਲ ਇਨਸਾਨ ਇਹ 'ਚ ਵਿਕਸਿਤ ਹੁੰਦੇ ਨੇ। ਕਿਸੇ ਦਾ ਕੋਈ ਕੁਐਸਚਨ ਹੋਵੇ ਤਾਂ ਜ਼ਰੂਰ ਦੱਸੋ ਤੁਸੀਂ। ਫਿਰ ਅੱਜ ਦਾ ਇਹ ਲੈਕਚਰ ਇੱਥੇ ਸਮਾਪਤ ਕਰਦੇ ਹਾਂ। ਜਿਵੇਂ ਹੀ ਪਿਛਲੇ ਬੈਚ ਦਾ ਸਿਲੇਬਸ ਖਤਮ ਹੋ ਜੂ ਤਾਂ ਲੈਕਚਰ ਲੰਬਾ ਲੱਗਣ ਲੱਗ ਜੂ ਤੁਹਾਡਾ, ਹੁਣ ਡਬਲ ਲੈਕਚਰ ਲਗਾਉਣੇ ਪੈਂਦੇ ਆ, ਤਾਂ ਕਰਕੇ ਟਾਈਮ ਥੋੜ੍ਹਾ ਐਡਜਸਟ ਕਰਨਾ ਪੈਂਦਾ। ਤਾਂ ਅੱਜ ਦੀ ਇਹ ਕਲਾਸ ਇੱਥੇ ਕਰਦੇ ਹਾਂ ਖਤਮ, ਅਤੇ ਦੁਬਾਰਾ ਫਿਰ ਆਪਾਂ ਹੌਲੀ ਹੌਲੀ ਸੌਖੇ ਤੋਂ ਔਖੇ ਵੱਲ ਨੂੰ ਜਾਵਾਂਗੇ ਆਪਣੇ ਸਿਲੇਬਸ 'ਚ, ਤਾਂ ਅੱਗੇ ਦੁਬਾਰਾ ਫਿਰ ਆਪਾਂ ਅੱਗੇ ਦੀ ਅੱਗੇ ਪੜ੍ਹਦੇ ਜਾਵਾਂਗੇ। ਠੀਕ ਹੈ ਜੀ। ਇਮੋਸ਼ਨਲ ਡਿਵੈਲਪਮੈਂਟ ਨਵੂ ਢਿੱਲੋਂ, ਇਮੋਸ਼ਨਲ ਡਿਵੈਲਪਮੈਂਟ ਦਾ ਮਤਲਬ ਹੈ ਭਾਵਨਾਤਮਕ ਤੌਰ 'ਤੇ ਵਿਕਾਸ, ਕਿ ਇਨਸਾਨ ਦੇ ਵਿੱਚ ਭਾਵਨਾਤਮਕ ਤੌਰ 'ਤੇ ਉਹ ਕਿਸ ਤਰੀਕੇ ਨਾਲ ਵਿਕਸਿਤ ਹੁੰਦਾ ਗਾ, ਕਿਵੇਂ ਭਾਵਨਾਤਮਕ ਤੌਰ 'ਤੇ ਉਹਦੇ 'ਚ ਡਿਵੈਲਪਮੈਂਟ ਆਉਂਦੀ ਆ, ਹੈ ਨਾ। ਜਿਵੇਂ ਛੋਟਾ ਬੱਚਾ ਉਹ ਬਹੁਤ ਜਲਦੀ ਰੋਣ ਲੱਗ ਜਾਂਦਾ, ਲੜਨ ਲੱਗ ਜਾਂਦਾ, ਇੱਕ ਦੂਜੇ ਨੂੰ ਕੁੱਟਣ ਮਾਰਨ ਲੱਗ ਜਾਂਦਾ, ਫਿਰ ਤੁਸੀਂ ਵੱਡੇ ਹੋਏ ਹੁਣ ਤੁਸੀਂ ਬਹੁਤ ਸਾਰੇ ਇਮੋਸ਼ਨਸ ਨੂੰ ਕੰਟਰੋਲ ਵੀ ਕਰ ਲੈਂਦੇ ਹੋ, ਹੈ ਨਾ, ਕਈ ਇਮੋਸ਼ਨਸ 'ਤੇ ਅਸੀਂ ਕਾਬੂ ਪਾ ਲੈਂਦੇ ਹਾਂ, ਸਾਡੇ ਇਮੋਸ਼ਨਸ ਬਦਲ ਗਏ ਨੇ ਹੁਣ। ਤਾਂ ਇਹ ਸਭ ਕੁਛ ਚੀਜ਼ਾਂ ਨੇ ਇਮੋਸ਼ਨਲ ਡਿਵੈਲਪਮੈਂਟ ਦੇ ਵਿੱਚ। ਹਾਂਜੀ ਬਿਲਕੁਲ, 2:15 ਕਲਾਸ ਹੁੰਦੀ ਹੈ ਜੀ। ਚਲੋ ਜੀ, ਅੱਜ ਦੀ ਕਲਾਸ ਇੱਥੇ ਸਮਾਪਤ, ਅਤੇ ਕੱਲ੍ਹ ਨੂੰ ਦੁਬਾਰਾ ਫਿਰ ਮਿਲਦੇ ਹਾਂ।